स्वागत है ब्रो फार्मिंग राउटर पेज ते एप्टी फास्ट स्टिम मिल्क TR मॉक्सीवेल ये तिन्ने गोलियां बहुत कारगर सिद्ध ने भरा ਜਿਹੜੇ ਮੇਰੇ ਮਾਤਾਵਾਂ ਵੀਰ ਨਹੀਂ ਇੰਜੈਕਸ਼ਨ ਲਗਾਉਣਾ ਜਾਣਦੇ ਉੱਥੇ ਤੁਸੀਂ ਵੀਰੋ एप्टी फास्ट ਤੁਹਾਡਾ ਜਾਨਵਰ ਕੱਖੋਂ ਨਹੀਂ ਖਾ ਰਿਹਾ ਕੱਖੋਂ ਜਵਾਬ ਦੇ ਰਿਹਾ ਕੱਖ ਨਹੀਂ ਖਾ ਰਿਹਾ ਛੰਨੀ ਕਰਤੀ ਤੁਸੀਂ ਜਾਂ ਤੂੜੀ ਨਵੀਂ ਹੈ ਉੱਥੇ ਤੁਸੀਂ ਵੀਰੋ ਇੱਕ ਗੋਲੀ ਲਗਾਤਾਰ 5 ਦਿਨ ਦੇ ਦਿਓ ਦੁੱਧ ਘਟ ਗਿਆ ਉੱਥੇ ਤੁਸੀਂ ਆ ਦੇ ਸਕਦੇ ਹੋ ਇਨਫੈਕਸ਼ਨ ਹੈ ਮੈਸਟਾਈਟਿਸ ਹੋ ਗਈ ਜਾਂ ਪੇਟ 'ਚ ਇਨਫੈਕਸ਼ਨ ਹੈ ਉੱਥੇ ਤੁਸੀਂ ਵੀਰੋ ਆ ਦੇ ਸਕਦੇ ਹੋ ਪੂਰੀ ਜਾਣਕਾਰੀ ਪੇਜ ਤੇ ਪਈ ਹੈ।